ਸਤਿ ਸ਼੍ਰੀ ਅਕਾਲ ਦੋਸਤੋ, ਸਾਰਿਆਂ ਨੂੰ ਧੰਨਵਾਦ। ਬਹੁਤ ਬਹੁਤ ਪਹਿਲਾਂ ਤਾਂ ਸਾਰੇ ਪੰਜਾਬ ਦਾ, ਪੂਰੇ ਪੰਜਾਬ ਦਾ, ਪੂਰੇ ਲੁਧਿਆਣਾ ਦਾ ਤੁਹਾਡੇ ਆਸ਼ੀਰਵਾਦ ਦੇ ਨਾਲ ਫਟਾਫਟ TV ਜਿਹੜਾ ਹੈਗਾ ਚੰਡੀਗੜ੍ਹ ਦੇ ਵਿੱਚ ਆਗਾਜ਼ ਕਰ ਚੁੱਕਿਆ ਹੈ। ਅੱਜ ਤੋਂ ਬਾਅਦ ਅਸੀਂ ਚੰਡੀਗੜ੍ਹ ਦੇ ਵਿੱਚ ਨਾਲ ਤੁਹਾਨੂੰ ਪੂਰੀ ਫੁੱਲੀ ਕਵਰੇਜ ਦੇਵਾਂਗੇ। ਜਦੋਂ ਵੀ ਆਪਾਂ ਕੋਈ ਬਾਹਰ ਆਉਂਦੇ ਹਾਂ, ਆਪਾਂ ਅਨੁਸਾਰ ਆਪਾਂ ਨੂੰ ਇਹ ਲੱਗਦਾ ਕਿ ਬਹੁਤ ਖੂਬਸੂਰਤ ਸ਼ਹਿਰ ਹੈ ਚੰਡੀਗੜ੍ਹ, ਇਹਦੇ ਨਾਲ ਦਾ ਸ਼ਹਿਰ ਪੂਰੇ ਪੰਜਾਬ ਦੇ ਵਿੱਚ ਨਹੀਂ ਹੈ। ਪਰ ਅੱਜ ਤੋਂ ਅਸੀਂ ਤੁਹਾਨੂੰ ਇਹ ਦੱਸਾਂਗੇ ਚੰਡੀਗੜ੍ਹ ਜਿਹੜਾ ਖੂਬਸੂਰਤ ਸ਼ਹਿਰ ਹੈ, ਬਹੁਤ ਜ਼ਿਆਦਾ ਵਧੀਆ ਸ਼ਹਿਰ ਹੈ, ਉਹਦੇ ਅੰਦਰਲੀਆਂ ਜਿਹੜੇ ਲੋਕ ਨੇ, ਜਿਹੜੇ ਪਬਲਿਕ ਆ, ਉਹਨਾਂ ਦੇ ਅੰਦਰਲੀਆਂ ਉਹਨਾਂ ਦੀ ਪ੍ਰੋਬਲਮਸ ਕੀ ਹੈ, ਜਿਹੜੀਆਂ ਕਿ ਪੁਰਾਣੀਆਂ ਵੀਹ 25-25 ਸਾਲਾਂ ਤੋਂ ਜਿਹੜੀਆਂ ਕਿ ਹਜੇ ਤੱਕ ਸੋਲਵ ਨਹੀਂ ਹੋਈਆਂ, ਅਤੇ ਇਹ ਮੁੱਦੇ ਉਠਾਏ ਨੇ ਗਏ। ਮੁੱਦੇ ਛੋਟੇ ਜ਼ਰੂਰ ਹੈ ਪਰ ਬਹੁਤ ਹੀ ਮਹੱਤਵਪੂਰਨ ਮੁੱਦੇ ਹੈਗੇ ਨੇ। ਅੱਜ ਅਸੀਂ Sector 23 ਦੇ ਵਿੱਚ ਖੜ੍ਹੇ ਹਾਂ, ਮਾਰਕੀਟ ਐਸੋਸੀਏਸ਼ਨ ਦੀ ਸਾਡੇ ਨਾਲ ਹੈ ਪੂਰੀ, ਅਤੇ ਆਓ ਇਹਨਾਂ ਨਾਲ ਗੱਲ ਕਰਦੇ ਹਾਂ ਕਿ ਮੇਨ ਪ੍ਰੋਬਲਮ ਜਿਹੜੀ ਆ Sector 23D ਮਾਰਕੀਟ ਦੀ, ਜਿਹੜੀ ਮੇਨ ਪ੍ਰੋਬਲਮਸ ਹੈਗੀਆਂ, ਜਿਹੜੀਆਂ ਬਹੁਤ ਵੱਡੀ ਪ੍ਰੋਬਲਮਸ ਹੈਗੀਆਂ, ਉਹ ਕੀ ਪ੍ਰੋਬਲਮਸ ਹੈ, ਆਓ ਤੁਹਾਨੂੰ ਆਪਾਂ ਰੂਬਰੂ ਕਰਾਉਂਦੇ ਹਾਂ Sector 23D ਮਾਰਕੀਟ ਦੀ ਐਸੋਸੀਏਸ਼ਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਪ੍ਰਧਾਨ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਪਰ ਤੁਹਾਡਾ? ਮੈਂ ਨਰੇਸ਼ ਮਹਾਜਨ, ਪ੍ਰੈਜੀਡੈਂਟ ਬਿਜ਼ਨਸ ਵੈਲਫੇਅਰ ਟ੍ਰੇਡ ਐਸੋਸੀਏਸ਼ਨ Sector 23। ਤੁਹਾਡਾ ਜੀ? ਮੇਰਾ ਨਾਮ ਸਤੀਸ਼ ਬੰਸਰ, ਜਨਰਲ ਸੈਕਟਰੀ ਮਾਰਕੀਟ Sector 23। ਇਹ ਕੀ ਮੇਨ ਪ੍ਰੋਬਲਮ, ਕੀ ਪ੍ਰੋਬਲਮ ਆ ਰਹੀਆਂ ਜੀ ਆਪਾਂ ਨੂੰ ਮਾਰਕੀਟ? ਮਾਰਕੀਟ ਦੀ ਬਹੁਤ ਪੁਰਾਣੀ ਪ੍ਰੋਬਲਮਸ ਹੈਗੀਆਂ, ਜਿਸ ਤਰ੍ਹਾਂ ਤੁਸੀਂ ਦੇਖੋ ਇੱਥੇ ਲਾਈਟਸ, ਸਟਰੀਟ ਲਾਈਟਸ ਵਗੈਰਾ ਹੈਗੀਆਂ, 15-20 ਸਾਲ ਪੁਰਾਣੀਆਂ ਹੈਗੀਆਂ। ਪਹਿਲੋਂ ਲੋਕਾਂ ਨੂੰ ਇੰਨੀ ਜ਼ਰੂਰਤ ਨਹੀਂ ਹੁੰਦੀ ਸੀ ਬਿਜਲੀ ਦੀ, ਕੋਈ AC ਨਹੀਂ ਲੱਗੀ ਹੁੰਦੀ, ਕੁਛ ਨਹੀਂ ਲੱਗੇ ਹੁੰਦੇ ਸੀਗੇ। ਹੁਣ ਹਰ ਦੁਕਾਨ 'ਤੇ, ਹਰ ਦੁਕਾਨ 'ਤੇ AC ਲੱਗੀ ਹੋਇਆ, ਲੋਡ ਵੱਧ ਗਿਆ ਹੋਇਆ, ਲੋਡ ਵੱਧਣ ਦੇ ਬਾਵਜੂਦ ਵੀ ਤਾਰਾਂ ਉਹੀ ਪੁਰਾਣੀ ਤਾਰਾਂ ਹੈਗੀਆਂ, ਨਵੀਂ ਤਾਰਾਂ ਕੋਈ ਸਿਸਟਮ ਨਹੀਂ ਕੀਤਾ ਹੈਗਾ। ਅਸੀਂ ਇਹ ਕਈ ਵਾਰ ਰਿਕੁਐਸਟ ਕਰ ਚੁੱਕੇ ਹਾਂ, ਈਵਨ MCU ਲਿਖ ਚੁੱਕੇ ਹਾਂ, DC ਲਿਖ ਚੁੱਕੇ ਹਾਂ, ਸਾਰਿਆਂ ਨੂੰ ਲਿਖ ਚੁੱਕੇ ਹਾਂ, ਆਪਣਾ ਕਾਰਪੋਰੇਸ਼ਨ ਲਿਖ ਚੁੱਕੇ ਹੈਗੇ ਹਾਂ, ਈਵਨ ਆਪਾਂ ਇੱਥੇ ਦੇ SDO ਲਿਖ ਚੁੱਕੇ ਹੈਗੇ ਹਾਂ। ਬਸ ਉਹਨਾਂ ਇੱਕੋ ਜਵਾਬ ਹੁੰਦਾ, ਔਨਲਾਈਨ ਹੈ, ਕੰਮ ਹੋ ਰਿਹਾ, SDO ਕੰਸਲ ਕੋਲ ਫੰਡ ਨਹੀਂ ਹੈਗਾ, ਅਸੀਂ ਫੰਡ ਨਹੀਂ ਹੈਗਾ। ਜਦਕਿ ਹੁਣ ਇਹਨਾਂ ਦੇ ਪਿੱਛੇ ਅੰਦੋਲਨ ਕੀਤਾ ਸੀ ਬਿਜਲੀ ਵਾਲਿਆਂ ਨੇ, ਉਹ ਕਹਿੰਦੇ ਸੀ ਸਾਡੇ ਕੋਲ ਪਲੱਸ ਬਲਬ ਹੈਗਾ, ਸਾਡੇ ਜਿਹੜਾ ਆਪਣਾ ਇਲੈਕਟ੍ਰੀਸਿਟੀ ਡਿਪਾਰਟਮੈਂਟ ਹੈ ਉਹ ਪ੍ਰੋਫਿਟ ਜਾ ਰਹੀ ਹੈ, ਜੇ ਉਹ ਪ੍ਰੋਫਿਟ ਜਾ ਰਹੀ ਹੈ ਤਾਂ ਤਾਰਾਂ ਕਿਉਂ ਨਹੀਂ ਇੱਥੇ ਨਵੀਂ ਲਗਾ ਰਹੀ ਹੈ? ਅਸੀਂ ਸਾਨੂੰ ਤਾਂ ਕਈ ਵਾਰ ਰਿਕੁਐਸਟ ਕਰਦੇ ਹੋ ਗਿਆ, ਪਰ ਸਾਡੀ ਤਾਰਾਂ ਦੀ ਚੇਂਜ ਕੀਤੀਆਂ ਰਹੀਆਂ। ਮਾਰਕੀਟ 'ਚ ਕਈ ਪ੍ਰੋਬਲਮਸ ਹੈਗੀਆਂ, ਜਿਸ ਤਰ੍ਹਾਂ ਹੁਣ ਇੱਥੇ ਇੰਦਰ ਸਾਡੇ ਜਿਹੜਾ 23 Sector ਮਾਰਕੀਟ ਹੈਗਾ, ਉਹ ਜੁਲਰੀ ਦਾ ਹੱਬ ਹੈਗਾ, ਇੱਥੇ ਜੁਲਰੀ ਦਾ ਮੈਕਸੀਮਮ ਕੰਮ ਚੰਡੀਗੜ੍ਹ ਜਿੰਨਾ ਜੁਲਰੀ ਕੰਮ ਨਹੀਂ ਹੈ, ਜਿਹਨਾਂ 'ਚ 100 Sector 23 'ਚ ਹੈਗਾ। ਅੰਦਰਲੇ ਪਾਸੇ ਜਾਈਏ ਆਪਾਂ ਮਾਰਕੀਟ 'ਚ, ਰਾਤੀ ਕੋਈ ਲਾਈਟ ਨਹੀਂ ਹੁੰਦੀ, ਹਨੇਰਾ, ਪੂਰਾ ਹਨੇਰਾ ਛਾਇਆ ਹੁੰਦਾ, ਕਦੀ ਵੀ ਮਿਸ ਹੈਪਨਿੰਗ ਹੋਣ ਦਾ ਡਰ ਹੁੰਦਾ ਉੱਥੇ, ਕਦੀ ਵੀ ਕੋਈ ਆ ਕੇ ਬੈਗ ਛੀਨ ਸਕਦਾ, ਦੁਕਾਨਦਾਰ ਨੂੰ ਤੰਗ ਕਰ ਸਕਦਾ, ਦੁਕਾਨਦਾਰ ਨੂੰ ਜੋ ਮਰਜ਼ੀ ਛੀਨ ਸਕਦਾ, ਦੁਕਾਨਦਾਰ ਦੀ ਹੱਤਿਆ ਕਰਕੇ ਸਮਾਨ ਛੀਨ ਕੇ ਜਾ ਸਕਦਾ, ਕੋਈ ਉੱਥੇ ਸਕਿਉਰਟੀ ਨਹੀਂ ਹੈ, ਕੋਈ ਉੱਥੇ ਲਾਈਟ ਨਹੀਂ ਹੈ। ਅਸੀਂ ਕਈ ਵਾਰ ਰਿਕੁਐਸਟ ਕੀਤੀ ਹੈ ਪਰ ਕੋਈ ਐਡਮਿਸ਼ਨ ਧਿਆਨ ਨਹੀਂ ਦਿੰਦਾ ਹੈਗਾ ਬਿਲਕੁਲ ਵੀ। ਅਸੀਂ ਫਟਾਫਟ TV ਦਾ ਬੜਾ ਧੰਨਵਾਦ ਕਰਦੇ ਹਾਂ ਕਿ ਉਹ ਇਸ ਵਾਰ ਮਾਰਕੀਟ 'ਚ ਆਏ ਹੈ, ਸਾਡੀ ਜਿਹੜੇ ਪ੍ਰੋਬਲਮਸ ਆ ਚੱਕਣਗੇ, ਔਰ ਸਾਨੂੰ ਆਸ਼ਾ ਹੈਗੀ ਕਿ ਉਹ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਕੋਲ ਜਾਣਗੇ, ਉਹ ਸਾਡੀ ਪ੍ਰੋਬਲਮ ਜਲਦੀ ਨਾਲ ਜਲਦੀ ਹੱਲ ਹੋਣਗੀਆਂ। ਹੋਰ ਇੱਥੇ ਤੁਸੀਂ ਦੇਖੋ ਜਿੰਨੀਆਂ ਫੁੱਟਪਾਥ ਹੈਗੀਆਂ, ਪੁਰਾਣੀ ਬਣੀਆਂ, ਸਾਰੀ ਟੁੱਟ ਫੁੱਟ ਗਈਆਂ ਹੈਗੀਆਂ, ਕੋਈ ਦੁਬਾਰਾ ਚੇਂਜ ਕਰਨ ਦੀਆਂ ਲੋੜ ਸਮਝੀ ਨਹੀਂ ਹੈਗੀ, ਸਿਰਫ ਆਉਂਦੇ ਹੈ, ਐਂਗਲ ਚੇਂਜ ਕਰ ਦਿੰਦੇ ਹੈ, ਐਂਗਲ ਐਂਗਲ ਅੱਛੇ ਲੱਗੇ ਹੁੰਦੇ ਆ, ਫਿਰ ਉਹ ਪੱਟ ਕੇ ਚਲ ਜਾਂਦੇ ਆ, ਉਹ ਪੱਟ ਕੇ ਨਵੇਂ ਲਗਾ ਲੈਂਦੇ ਆ। ਹੁਣ ਸਾਨੂੰ ਨਹੀਂ ਪਤਾ ਕਿਉਂ ਪੱਟਦੇ ਆ, ਕੀ ਕਰਦੇ ਆ, ਕੀ ਉਹਨਾਂ ਦੀ ਕਮਿਸ਼ਨ ਹੈ, ਕੀ ਨਹੀਂ ਹੈਗੀਆਂ, ਪਰ ਉਹ ਜੋ ਇਹ ਚੀਜ਼ਾਂ ਸਾਡੀ ਮੂਲ ਸਾਡੀ ਸੁਵਿਧਾ ਦੀ ਸਾਨੂੰ ਜ਼ਰੂਰਤ ਹੁੰਦੀ ਹੈਗੀ ਹੈ, ਤਦ ਉਹ ਸਾਡਾ ਕੰਮ ਨਹੀਂ ਕਰਦੇ ਹੈਗੇ। ਅਸੀਂ ਤਾਂ ਇੱਕ ਰਿਕੁਐਸਟ ਕਰਾਂਗੇ ਤੁਹਾਨੂੰ ਵੀ ਸਾਡੀ ਜਿਹੜੀ ਹੈ ਡਿਮਾਂਡ ਹੈ ਉੱਪਰ ਤੱਕ ਪਹੁੰਚਾਓ, ਤਾਂ ਕਿ ਅਸੀਂ ਸੜਕ ਮਾਰਕੀਟ ਦਾ ਕੋਈ ਹੱਲ ਹੋ ਸਕੇ। ਥੈਂਕ ਯੂ। ਅਗਰ ਕੋਈ ਕੱਲ੍ਹ ਨੂੰ ਜਿਸ ਤਰ੍ਹਾਂ ਦੱਸਿਆ ਹੈਗਾ ਪ੍ਰਧਾਨ ਜੀ ਨੇ, ਇਹ ਪ੍ਰੋਬਲਮ ਦੇ ਜਿਹੜੀ ਬਹੁਤ ਵੱਡੀ ਮੇਜਰ ਪ੍ਰੋਬਲਮ ਦਿਖਾ ਰਹੇ ਹਾਂ ਦਰਸ਼ਕਾਂ ਨੂੰ ਅਸੀਂ ਇਹਦੇ ਵਿੱਚ ਆਪਣੇ ਸਕਰੀਨ ਦੇ ਉੱਪਰ, ਕਿ ਇਹ ਜਿਹੜੀਆਂ ਤਾਰਾਂ ਦੇ ਗੁੱਛੇ ਤੁਸੀਂ ਸ਼ਰੇਆਮ ਦੇਖ ਰਹੇ ਹੋ, ਇਹ ਆਪਾਂ ਨੂੰ ਬਾਹਰ ਨਹੀਂ ਦਿਖਦੇ ਗੇ, ਅੰਦਰੋਂ ਜੇ ਆਪਾਂ ਧਿਆਨ ਨਾਲ ਤੁਸੀਂ ਚੰਡੀਗੜ੍ਹ ਦੇ ਵਿੱਚ ਇੱਕ ਕੈਮਰੀ ਨਜ਼ਰ ਨਾਲ ਦੇਖੋਗੇ ਤਾਂ ਬਹੁਤ ਵੱਡੀ ਮੇਜਰ ਪ੍ਰੋਬਲਮ ਹੈ। ਕੱਲ੍ਹ ਨੂੰ ਕੋਈ ਇੰਸੀਡੈਂਟ ਹੁੰਦਾ, ਖੁਦਾ ਨਾ ਖਾਸਤਾ ਕੱਲ੍ਹ ਨੂੰ ਕੋਈ ਇਹਨਾਂ ਪੁਰਾਣੀਆਂ ਤਾਰਾਂ ਨਾਲ ਲੋਡ ਬਹੁਤ ਜ਼ਿਆਦਾ ਵਧੇ ਹੋਏ ਨੇ, ਗਰਮੀਆਂ ਦੇ ਵਿੱਚ ਤਾਂ ਲੋਡ ਹੋਰ ਵੀ ਜ਼ਿਆਦਾ ਵੱਧ ਜਾਂਦੇ, ਕੋਈ ਇੰਸੀਡੈਂਟ ਹੁੰਦਾ ਤਾਂ ਤੁਸੀਂ ਦੱਸੋ ਜੀ ਇਹਦੇ ਵਿੱਚ ਹੁਣ ਕੌਣ ਜ਼ਿੰਮੇਵਾਰ ਹੈ, ਕਿਉਂਕਿ ਤੁਸੀਂ ਤਾਂ ਆਪਣੇ ਰਿਕੁਐਸਟਾਂ ਬਹੁਤ ਵਾਰ ਪਾ ਚੁੱਕੇ ਹੋ। ਕਾਰਪੋਰੇਸ਼ਨ ਨਹੀਂ ਮੰਨਦੇ ਜ਼ਿੰਮੇਵਾਰ, ਕਾਰਪੋਰੇਸ਼ਨ ਨੇ ਇਹ ਦੇਖਣੀ ਹੈ ਤਾਰਾਂ। ਉਸ ਤਾਂ SDO ਕਹਿ ਚੁੱਕੇ ਹਾਂ, ਪੁਲਿਸ ਡਿਪਾਰਟਮੈਂਟ ਨੂੰ ਹੁਣ ਕਹਿ ਚੁੱਕੇ ਹੈਗੇ ਆ, ਹੁਣ ਦੇਖੋ ਨਾ, ਹੁਣ ਕੱਲ੍ਹ ਕੁਛ ਮਿਸਹੈਪਨਿੰਗ ਹੋ ਗਈ, ਫਿਰ ਉਹ ਆ ਜਾਣਗੇ, 4 ਬੰਦੇ ਇਕੱਠੇ ਹੋ ਕੇ ਆ ਜਾਣਗੇ, ਸੋਰੀ ਫੀਲ ਕਰ ਦੇਣਗੇ ਜੀ, ਚਲੋ ਅਸੀਂ ਕਰ ਲਿਆ ਜੀ, ਫਿਰ ਤਾਰਾਂ ਚੇਂਜ ਕਰਨਗੇ। ਉਹ ਮਿਸਹੈਪਨਿੰਗ ਹੋਣ ਤੋਂ ਪਹਿਲਾਂ ਜੇ ਤਾਰਾਂ ਚੇਂਜ ਕਰ ਕੀਤਾ ਜਾਵੇ ਤਾਂ ਜ਼ਿਆਦਾ ਅੱਛੀ ਗੱਲ ਹੈਗੀ ਹੈ, ਮਿਸਹੈਪਨਿੰਗ ਹੋਣ ਤੋਂ ਬਾਅਦ ਤਾਰਾਂ ਚੇਂਜ ਕਰਨ, ਉਹਦਾ ਕੀ ਫਾਇਦਾ ਹੈਗਾ? ਕੋਈ ਫਾਇਦਾ ਉਹਦਾ ਹੋ ਜਾਏਗਾ? ਕੋਈ ਬੰਦੇ ਕਿਸੇ ਜਾਨ ਚਲੀ ਗਈ ਜਾਂ ਮਿਸਹੈਪਨਿੰਗ ਹੋ ਗਈ, ਨੁਕਸਾਨ ਦੁਕਾਨਦਾਰ ਦਾ ਹੋ ਗਿਆ, ਉਹ ਦੁਬਾਰਾ ਤਾਂ ਭਰਿਆ ਨਹੀਂ ਜਾਂਦਾ ਹੈਗਾ, ਉਹ ਤਾਂ ਹੈ ਨਹੀਂ, ਗੌਰਮੈਂਟ ਕਹੇਗੀ ਤਾਂ 20 ਲੱਖ ਦਾ ਨੁਕਸਾਨ ਹੋਇਆ, ਉਸ ਤਾਂ 20 ਲੱਖ ਦੇ ਦਿੰਦੇ ਹਾਂ, ਜੇ ਦੇ ਵੀ ਦੇਗੀ ਤਾਂ ਤੁਸੀਂ ਆਪੇ ਸੋਚੋ ਦੁਕਾਨ ਇੱਕ ਵਾਰ ਟੁੱਟ ਜਾਂਦੀ ਹੈ, ਦੁਬਾਰਾ ਦੁਕਾਨ ਬਣਾਉਣ ਨੂੰ ਕਿੰਨਾ ਟਾਈਮ ਲੱਗ ਜਾਂਦਾ ਹੈਗਾ, ਸਭ ਕੁਛ ਕਰਦੇ ਹੈਗੇ ਆ। ਇਹਦੇ ਬਾਰੇ ਪ੍ਰੋਬਲਮ ਬਾਰੇ ਤੁਹਾਡਾ ਕੀ ਕਹਿਣਾ ਜੀ? ਇਸ ਤਾਂ ਇਹ ਕਹਿੰਦੇ,
उन्होंने नवी लगाया जाए, यही साड़ी सरकार तो बेनती है चैनल तो। सो चंडीगढ़ के जिन्हें भी उच्च अधिकारी है इलैक्ट्रिसिटी संबंधित है, चाहे वह हायर क्लास के चेयरमैन ने, कुछ भी ने, सैकटरी साहब ने, इन्होंने एस डी ओ तो लैके एक्शन तक तो जी प्रमोट कर लिया मार्केट एसोसिएशन ने, तो पूरे दे पूरे सिस्टम नू, चंडीगढ़ दे पूरे एडमिनिस्ट्रेशन सिस्टम नू साड़ी एक रिक्वेस्ट है, तो यह जिन्नी भी प्रॉब्लम है बहुत वड्डी मेजर प्रॉब्लम है, इनू लाइटली ना लिया जाए। यह पब्लिकली असी तुहानू एक रिक्वेस्ट करन जा रहे हैं फटाफट भी कि जिन्नी छेती हो सकता है ये समस्या बहुत वड्डी समस्या है, इनू सोल्व करन दी कोशिश की जाए। हाँ जी, तो तुसी की कहना सी इहदे बारे पुछो। सर असं तो यही कहेंगे कि असी प्रॉपर टैक्स पे कर रहे हैं, सारी जी एस टी पे कर रहे हैं, टाइम टू टाइम सारी लाइबिलिटीज़ जी भी गवर्नमेंट साढ़े सिर पर पाँनी है, असी हर वेले सारी चीज़ हर टाइम टू टाइम पे कर रहे हैं, फिर भी जो सानू उसकी सुख सुविधा ना मिले तो फिर साडे कोई काम करने का फायदा है नहीं। लाइट बलो बलो जाग ही नहीं रहे, बिल्कुल नहीं जाग रहे, दस देना बिजली दफ्तर जाके आए हैं, मनिया नहीं है, बिजली दफ्तर जाके आए उधर भी मने, कहते नहीं जी सी एम को उधर जाना। हाँ जी, जितनी इलेक्ट्रिक लाइन बिछी हुई है, बिजली की तारें हैं, छोटे छोटे शहरों में, छोटे छोटे कस्बों में, गांव में भी मतलब केबल बिछा दी गई है, जिससे क्या है मतलब इन तारों की वजह से पेड़ों का विकास नहीं होता, जिनको पेड़ों को कटाई हो जाती है, मतलब अगर केबल बिछाई जाएंगी तो मतलब एक पर्यावरण के लिए भी बढ़िया रहेगा। और चंडीगढ़ आज से 10 साल जो चंडीगढ़ एक अच्छे उससे जाना जाता था, अगर विकास के एक स्मार्ट सिटी के नाम से, मतलब हर रोज आए दिन डाउन जाता जा रहा है, मतलब इसका भी मतलब प्रशासन ने पॉलिटिशियन ने मतलब इसका भी अपना वो देखना चाहिए कि एक अच्छा शहर को मतलब गर्दिश में डालते जा रहे हैं डेली डेली। हाँ जी, की नाम तुहाडा? जगमोहन मेज। तुहाडा जी? रमेश कुमार। की शेड दी तुहाडी जिहड़ी है मार्केट है, की प्रॉब्लम है मेन मेजर तुहाडी? साडी मेन प्रॉब्लम है कि पार्किंग बारे बड़ी प्रॉब्लम, साडी उत्ते लाइट दी बड़ी प्रॉब्लम है, तारा सारी टुट गईयां सारियां, असीं 50 साल तों बैठे हां इत्थे, साडा किराया जिहड़ा 14 रुपए किराया जा रहा है, असीं कहिंदे साडा ओनर दित्ता मालक दित्ता जाए सानूं जो इहदा मिनिमम रेट पैंदा है 8-10 लाख जो पैंदा है, असीं देण नूं तैयार हां, साडा ओह काम कीता जाएगा। असीं 2 साल तो बड़ा सफर कर रहे हैं, असीं सब लैटरां पाई हैं, मोदी सानू पाई लैटरां, गवर्नर सानू पाई है, एडवाइजर नू पाई है, सानू मेरे को सब जवाब आ चुका अपना, लेकिन साडा अगे कोई मसला हल नहीं हो रहा। जेनुइन डिमांड ये है भी जिदा चंडीगढ़ की सारी रेहड़ी मार्केटा का मुल पै चुका है, सब की रजिस्ट्री भी है, उदा ही साड़ी मार्केट सब तो पहले जी रिहैबिलिटेशन के अंदर बनाई गई थी, तो साड़ी यही डिमांड है जी सानू एक जेनुइन रेट दे अलाट की जाए, जरा जेनुइन रेट है साढ़े लैके ताकि सारी जो पॉलिटिशन है वो थोड़ी प्रॉब्लम है सॉल्व होन, बस यही। बाकी चेयरमैन साहब दस असं हर टक्स पे कर रहे हैं, लेकिन असं यही पता कि अभी रेहड़ी वाले हैं, शेड वाले हैं, बूथ वाले हैं, सूँ कुछ नहीं पता, साड़ी औकात है कुछ नहीं पता, सानू दिता ही मार्केट दिता है, अस चल रही है। मार्केट का जो सुनने के आया कि पहला कोई बड़ा घट किराया होंगे, तो उसके महीना होंगे से पहले किराया, फिर इन्होंने 14 रुपए किया, उस तो बाद इन्होंने पता नहीं हम सानू कर देने 20,600 कर दिया किराया, इन्नी आमदन है कि जेड़ा से इन्ना किराया भरेंगे खावांगे की असि। ओके, हुण 20,600 रुपए किराया तुहाडे लिया जा रहा इन्हां दा? लिया नहीं अजे नहीं लिया, अरे जिता नहीं असि, असि कहने कि ओहीओ किराया कीता जावे 14 रुपए महीने दे हिसाब नाल, नहीं जेड़ा किराया कि ओह कहंदे वी हां जेड़ा रेट पाया साडा मुल्ल पाया जावे इन्हां दुकानां दा जिस तरह बाकी मार्केटां दे। किन्ने किन्ने साल हो गए तुहानू उत्थे बैठे? 51 साल हो गए ने। 51 एक बहुत बड़ा सवाल है चंडीगढ़ एडमिशन दे कोले, 51 साल तो रेगुलर जिहड़ा पुराना किराया चलदा सी, करवल 7 रुपए सी वी 14 रुपए सी, इह एक बहुत बड़ा सवाल खड़ा हुंदा है कि 51 साल तो इत्थे आ हजे तक इन्हां नूं ओनरशिप नहीं दित्ती गई। सुनने दे विच इह वी आया है कि टोटल जिन्ने किन्ने बूथ है, कुछ बूथां दे विच ते ओनरशिप दित्ती वी गई है, रिश्ते नूं और जिहड़े बाद च बणे ने उहनां नूं दित्ता, मतलब कहिंदा हक्क सानूं क्यों नहीं दित्ता जांदा अजे तक? 48 बार 30 बूथ बणे आ, हां जी, उहनां नूं मालकां दा दित्ता गया, ਇਹਨਾਂ ਨੂੰ ਕਿਉਂ ਨਹੀਂ ਦਿੱਤਾ ਜਾ ਰਿਹਾ? 49 ਤੋਂ ਲੈ ਕੇ 78 ਤੱਕ ਉਹਨਾਂ ਨੂੰ ਓਨਰਸ਼ਿਪ ਹੈ, ਬਿਲਕੁਲ ਸੇਮ ਲੈ ਬੈਠੀ ਹੈ, ਕੋਈ ਰੇੜੀ ਵਾਲੇ, ਕੋਈ ਸ਼ੈਡ ਵਾਲੇ, ਸਭ ਕੁਝ ਹੀ ਹੈ। ਤੇ ਚੰਡੀਗੜ੍ਹ ਪ੍ਰਸ਼ਾਸਨ ਇਹਦੇ ਬਾਰੇ ਕੀ ਕਰਦਾ? ਤੁਸੀਂ ਗਏ ਹੋਵੋਗੇ ਉਹਨਾਂ ਨੂੰ? ਬਹੁਤ ਅੱਗੇ ਕਰਦੇ ਜੀ ਅਸੀਂ, ਸਾਡੇ ਕੋਈ ਸੁਣਵਾਈ ਨਹੀਂ। ਅਸੀਂ ਕਹਿੰਦੇ ਸਾਡੀ ਸੁਣਵਾਈ ਹੋਵੇ ਔਰ ਸਾਨੂੰ ਵੀ ਮਾਲਕਾਂ ਦਾ ਹੱਕ ਦਿੱਤਾ ਜਾਵੇ, ਅਸੀਂ ਵੀ ਸ਼ੈਡ ਜੀ ਖੁਦ ਬਣਾ ਕੇ ਦੇਣੇ, ਖੁਦ ਬਣਾ ਕੇ ਦੇਣੇ, ਅਸੀਂ ਖੁਦ ਬਣਾਵਾਂਗੇ। ਇੱਕ ਚੀਜ਼ ਹੋਰ ਇਹਨਾਂ ਦੀ ਜਿਹੜੀ ਇੱਥੇ ਮਾਰਕੀਟ ਦੇ ਵਿੱਚ, ਮੈਂ ਪੂਰੇ ਪੰਜਾਬ ਨੂੰ ਇੱਕ ਹੈਰਾਨੀ ਵਾਲੀ ਗੱਲ ਦੱਸਣਾ ਚਾਹੁੰਦਾ ਹਾਂ कि सिटी ब्यूटीफुल दे विच आपां पंजाब दे विच ना सानू अपने पब्लिक प्लेस दे उपर नलके लगे हुंदे आ, पानी उत्थों फ्री हुंदा जिन्ना मर्जी, इत्थे चंडीगढ़ 23 सैक्टर दे फिलहाल वही पहले वारी कवरेज करन आए हैं, इत्थे देखिया एक नवीं चंडीगढ़ च ही एक नवीं चीज़ देखी है, बाकी मार्केट दे भी जावांगे उत्थे भी आपां पता करांगे,
ਜਿਹੜਾ ਪਬਲਿਕ ਪਲੇਸ ਤੇ ਨਲਕਾ ਲੱਗਿਆ ਤੁਸੀਂ ਸਕਰੀਨ ਤੇ ਦੇਖ ਹੀ ਰਹੇ ਹੋ ਨਲਕਾ ਜਿਹੜਾ ਹੈਗਾ ਹੈ ਇਹ ਸਾਰਵਜਨਿਕ ਨਲਕਾ ਪਰ ਇਹਦਾ ਬਿੱਲ ਪੇਡ ਐਸੋਸੀਏਸ਼ਨ ਕਰ ਰਹੀ ਹੈ ਐਨੂਅਲੀ ਬਿੱਲ ਆਉਂਦੇ ਆ ਬਿੱਲ ਦੀ ਕਾਪੀ ਵੀ ਤੁਹਾਨੂੰ ਮੈਂ ਦਿਖਾ ਰਿਹਾ ਸਕਰੀਨ ਦੇ ਉੱਪਰ ਇਹਦੀ ਐਨੂਅਲੀ ਬਿੱਲ ਆਉਂਦਾ ਇਹਦੇ ਬਿੱਲ ਵੀ ਮਾਰਕੀਟ ਐਸੋਸੀਏਸ਼ਨ ਪੇ ਕਰਦੀ ਹੈ ਕੋਈ ਪਾਣੀ ਤੱਕ ਚੰਡੀਗੜ੍ਹ ਪ੍ਰਸ਼ਾਸਨ ਫਰੀ ਤੱਕ ਨਹੀਂ ਦੇ ਰਿਹਾ ਗਾ ਅਤੇ ਹਾਂਜੀ ਹੋਰ ਕੋਈ ਮੇਨ ਪ੍ਰੋਬਲਮ ਪ੍ਰੋਬਲਮ ਹੈ ਸਾਡੀਆਂ ਛੱਤਾਂ ਗਿਰਦੀਆਂ ਪਈਆਂ ਨੇ ਅਸੀਂ ਕਿੰਨੇ ਕੁ ਵਾਰੀ ਪਲਾਸਟਰ ਕਰਾਵਾਂਗੇ ਇੱਕ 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 ਬਤਾ ਜੀ ਇੱਕ ਇੱਕ ਆਇਆ ਸੀਗਾ ਕਿ ਤੁਸੀਂ ਦੇਖਿਆ ਹੁਣ ਤੁਹਾਨੂੰ ਦਿਖਾਇਆ ਸੀ ਆਪਣੇ ਸਕਰੀਨ ਦੇ ਉੱਪਰ ਵੀ ਦਿਖਾ ਰਹੇ ਹਾਂ ਕਿ ਇੱਥੇ ਤਕਰੀਬਨ ਕਦੋਂ ਪੱਟਿਆ ਸੀਗਾ ਜੀ ਇੱਥੇ ਇਹਨਾਂ ਨੇ ਸੀਵਰੇਜ ਲਈ ਇੱਕ ਸਾਲ ਪਹਿਲਾਂ ਸੀਵਰੇਜ ਇੱਥੇ ਪੱਟਿਆ ਗਿਆ ਸੀਗਾ ਸੀਵਰੇਜ ਪੱਟਣ ਤੋਂ ਬਾਅਦ ਉਹਨੂੰ ਭਰ ਦਿੱਤਾ ਗਿਆ ਭਰ ਕੇ ਹਜੇ ਤੱਕ ਇੱਕ ਸਾਲ ਹੋ ਗਿਆ ਪ੍ਰੀਮਿਕਸ ਨਹੀਂ ਪਾਈ ਗਈ ਚੰਡੀਗੜ੍ਹ ਪ੍ਰਸ਼ਾਸਨ ਨੂੰ ਇੱਕ ਇਹ ਵੀ ਇੱਕ ਸਵਾਲ ਹੈ ਪ੍ਰੀਮਿਕਸ ਨਹੀਂ ਪਾਈ ਗਈ ਤੁਹਾਨੂੰ ਮੈਂ ਰੋਡ ਵੀ ਦਿਖਾਉਣਾ ਜਿੱਥੇ ਕਿ ਬਜਰੀ ਖਿਲਰ ਚੁੱਕੀ ਹੈ ਬਾਈਕਸ ਨਿਕਲ ਰਹੀਆਂ ਹੈ ਕੋਈ ਵੀ ਬੰਦਾ ਫਿਸਲ ਸਕਦਾ ਬਾਈਕ ਸਵਾਰ ਕਿਉਂਕਿ ਪਾਰਕਿੰਗ ਹੈ ਹਾਂਜੀ ਹਾਂਜੀ ਮਾਲਕਾਨਾ ਹੱਕ ਮਿਲਣਾ ਚਾਹੀਦਾ ਅਸੀਂ ਇੰਨੇ ਪੁਰਾਣੇ ਬੈਠੇ ਹੋਏ ਹਾਂ ਰੀਹੈਬਿਲੀਟੇਸ਼ਨ ਦੇ ਅੰਡਰ ਬਾਕੀ ਜਿਹੜੀ ਹੈ ਮਾਰਕੀਟ ਸੀ ਉਹਨਾਂ ਨੂੰ ਕਰ ਦਿੱਤਾ ਗਿਆ ਜਦਕਿ ਸਾਡੀ ਸਭ ਤੋਂ ਪੁਰਾਣੀ ਸੀ ਸਾਨੂੰ ਵੀ ਰੀਹੈਬਿਲੀਟੇਸ਼ਨ ਦੇ ਅੰਡਰ ਹੀ ਅਲੋਟ ਹੋਇਆ ਸੀ ਪਰ ਸਾਡੀ ਸੁਣਵਾਈ ਨਹੀਂ ਹੋ ਰਹੀ ਸਾਨੂੰ ਵੀ ਉਸੀ ਰੀਹੈਬਿਲੀਟੇਸ਼ਨ ਦੇ ਅੰਡਰ ਪ੍ਰੋਗਰਾਮ ਦੇ ਅੰਡਰ ਹੀ ਸਾਨੂੰ ਇਹਦੇ ਦੁਆਰਾ ਮਾਲਕਾਨਾ ਹੱਕ ਦਿੱਤਾ ਜਾਏ ਜਿਸ ਤਰ੍ਹਾਂ ਤੁਹਾਡੀ ਪਟੇਲ ਮਾਰਕੀਟ ਹੈ ਸ਼ਾਸਤਰੀ ਮਾਰਕੀਟ ਹੈ 48 ਤੋਂ ਅੱਗੇ 78 ਨੰਬਰ ਤੱਕ 49-78 ਨੰਬਰ ਉਹਨਾਂ ਨੂੰ ਸਾਰਿਆਂ ਨੂੰ ਮਾਲਕਾਨਾ ਹੱਕ ਦਿੱਤਾ ਹੋਇਆ ਇਹਦਾ ਜਿਹੜਾ ਮੇਨ ਸਭ ਤੋਂ ਸਾਡੇ ਨਾਲ ਪਾਰਸ਼ਲਿਟੀ ਹੋ ਰਹੀ ਹੈ ਇੱਕ ਬਾਕੀ ਨੂੰ ਮੰਨਦੇ ਹੋ ਤੁਸੀਂ ਇਹਦਾ ਜਿਹੜਾ ਪਾਰਸ਼ਲਿਟੀ ਤੁਹਾਡੇ ਨਾਲ ਹੋ ਰਹੀ ਹੈ ਕੌਣ ਜ਼ਿੰਮੇਵਾਰ ਹੈ ਇਹਦਾ ਕਿਹੜਾ ਅਧਿਕਾਰੀ ਜ਼ਿੰਮੇਵਾਰ ਹੈ ਜਾਂ ਕਿਹੜਾ ਡਿਪਾਰਟਮੈਂਟ ਜ਼ਿੰਮੇਵਾਰ ਹੈ ਮੇਨ ਤਾਂ ਉਹੀ ਇਹ ਕਰਦਾ ਉਹੀ ਸਰ ਅੱਛਾ ਜੀ ਮੇਨ ਅਫਸਰ ਜਿਹੜੇ ਉਹੀ ਕਰਦੇ ਆ ਐਮਸੀ ਅੰਡਰ ਆ ਗਿਆ ਨਾ ਹਾਂ ਜੀ ਅੱਜ ਤਾਂ ਕਾਫੀ ਅਫਸਰ ਨੂੰ ਮਿਲਦੇ ਆ ਵੀ ਉਹ ਲੇਕਿਨ ਹਰ ਵਾਰ ਜਿਹੜਾ ਠੰਡੇ ਵਸਤੇ ਚਲੇ ਜਾਂਦਾ ਹੈ ਦੁਕਾਨਦਾਰ ਲਈ ਇਹ ਟੈਕਸ ਜਾਂਦਾ ਹੀ ਹੈ ਜੀ ਜਿਹੜਾ ਆਉਂਦਾ ਹੈ ਸਾਰਾ ਜੀ ਐਸ ਟੀ ਦੇ ਕੇ ਆਉਂਦੇ ਆ ਜਿਹੜੇ ਆ ਮੈਕਸੀਮ ਇਨਕਮ ਟੈਕਸ ਪੇਅਰ ਹੈਗੇ ਉਹਦੇ ਠੀਕ ਹੈ ਜੀ ਜਿੰਨੀਆਂ ਦੁਕਾਨਾਂ ਦਾ ਪ੍ਰੋਪਰਟੀ ਟੈਕਸ ਭਰਦੇ ਆ ਰੈਵਨਿਊ ਤਾਂ ਉਹਦਾ ਜਾਂਦਾ ਹੀ ਜਾਂਦਾ ਸਾਨੂੰ ਵੀ ਰੀਹੈਬਿਲੀਟੇਸ਼ਨ ਜਿਸ ਤਰ੍ਹਾਂ ਦੂਸਰਿਆਂ ਨੂੰ ਕੀਤਾ ਗਿਆ ਸਾਨੂੰ ਹੋਰ ਕੀਤਾ ਗਿਆ ਸਾਡਾ ਹੋਰ ਵਧੀਆ ਹੋ ਜਾਏਗਾ ਹੁਣ ਸਾਨੂੰ ਉਹਦੇ ਰੀਹੈਬਿਲੀਟੇਸ਼ਨ ਪ੍ਰੋਗਰਾਮ ਦੇ ਅੰਡਰ ਸਾਨੂੰ ਇਹਦਾ ਮਾਲਕਾਨਾ ਹੱਕ ਮਿਲਣਾ ਚਾਹੀਦਾ ਜਦਕਿ ਇਹ ਜਿਹੜੀ ਮਾਰਕੀਟ ਹੈ 1971 ਦੀ ਸਾਡੇ ਤੋਂ ਬਾਅਦ ਜਿਹੜੇ ਆਏ ਨੇ ਈਵਨ ਜਿਹੜੇ ਬੰਦੇ ਆਪਾਂ ਕਹਾਂਗੇ ਯੂਪੀ ਤੋਂ ਆਏ ਨੇ ਜਾਂ ਦੂਸਰੀਆਂ ਸਟੇਟਾਂ ਤੋਂ ਆਏ ਨੇ ਉਹ ਈਵਨ ਦੂਸਰੇ ਸੈਕਟਰਾਂ 'ਚੋਂ ਲੈ ਕੇ 46 ਬਣਾਇਆ ਇਹਨਾਂ ਨੇ 42 ਬਣਾਇਆ 15 ਸੈਕਟਰ ਬਣਾਇਆ ਇੰਨੇ ਸੈਕਟਰ ਬਣਾਏ ਇਹਨਾਂ ਨੇ ਠੀਕ ਹੈ ਨਾ ਉਸੇ ਆਧਾਰ 'ਤੇ ਅਸੀਂ ਵੀ ਬੰਦੇ ਹਾਂ ਅਸੀਂ ਉਹਨਾਂ ਸਾਰਿਆਂ ਤੋਂ ਪਿੱਛੇ ਰਹਿ ਗਏ ਹਾਂ2005 ਤੋਂ ਲੈ ਕੇ ਜਦੋਂ ਇਹਨਾਂ ਦੀ ਪ੍ਰੋਪਰਟੀ ਹੀ ਹੈ ਨਹੀਂ ਗੀ ਇਹਨਾਂ ਦੇ ਨਾਮ ਹੀ ਨਹੀਂ ਹੈ ਤਾਂ ਪ੍ਰੋਪਰਟੀ ਟੈਕਸ ਵੀ ਇਹਨਾਂ ਤੋਂ ਲਿਆ ਜਾ ਰਿਹਾ ਸਾਡਾ ਪਲੱਸ ਪੁਆਇੰਟ ਹੈ ਬਸ ਇਸ ਕਰਕੇ ਸਾਨੂੰ ਓਨਰਸ਼ਿਪ ਦਿੱਤੀ ਜਾਵੇ ਇਹਦੀ ਕੀ ਨਾਮ ਕੀ ਹੈ ਜੀ ਤੁਹਾਡਾ ਮੇਰਾ ਨਾਮ ਰਮੇਸ਼ ਕੁਮਾਰ ਹੈ ਜੀ ਮੈਂ 23 ਸੈਕਟਰ ਕੰਮ ਕਰ ਰਿਹਾ ਮਲਕੀ 47 ਸਾਲ ਤੋਂ ਮੈਂ ਇੱਥੇ ਰਹਿ ਰਿਹਾ ਪਹਿਲੇ ਕੰਮ ਕਰ ਰਹੇ ਸੀਗੇ ਕਰੋਨਾ ਦਰਮਿਆਨ ਮਲਕੀ ਅਸੀਂ ਕੰਮ ਕਰਾਉਂਦੇ ਪੁਲਿਸ ਵਾਲੇ ਭਜਾ ਦਿੰਦੇ ਸੀਗੇ ਉਸ ਤੋਂ ਬਾਅਦ ਹੁਣ ਵੀ ਬੰਦੇ ਮੈਂ ਕੰਮ ਕਰ ਰਹੇ ਤੇ ਉਹ ਕੰਮ ਕਰਨ ਨਹੀਂ ਦਿੰਦੇ ਮਾਰਕੀਟ ਵੀ ਭੱਜ ਉੱਥੋਂ ਜੀ ਆਪਣੇ ਰੇੜੀ ਰੂੜੀ ਲੈ ਕੇ ਆਪਣਾ ਤੁਸੀਂ ਨਹੀਂ ਕੰਮ ਕਰ ਦਿੰਦੇ ਅਤੇ ਆਹ ਤੁਸੀਂ ਦਿਖਾ ਰਹੇ ਹੋ ਕਿ ਇਹ ਮੇਰਾ 1991 ਵਿੱਚ ਮੇਰੇ ਕੋਲ ਪੈਸੇ ਲਿੱਤੇ ਸੀ 3000 ਰੁਪਏ ਸਰਕਾਰ ਨੇ ਕਿਹੜੇ ਹਾਊਸਿੰਗ ਬੋਰਡ ਨੇ ਵੀ ਬੂਟ ਲਾਟ ਕੀਤੇ ਜਾਣਗੇ 20 ਸਾਲ ਹੋ ਗਏ ਬੂਟ 23 ਸੈਕਟਰ ਲਾਟ ਹੋ ਚੁੱਕੇ ਆ ਮੇਰਾ ਨੰਬਰ ਹਜੇ ਤੱਕ ਨਹੀਂ ਆਇਆ ਜੀ ਉਹਨਾਂ ਨੇ ਕਿਹਾ ਤੁਹਾਨੂੰ 10-15 ਦਿਨ ਬਾਅਦ ਅਸੀਂ ਤੁਹਾਨੂੰ ਬੂਥ ਇਹ ਲਾਟ ਕਰ ਦਾਂਗੇ ਜਿਹੜੇ ਬਾਕੀ ਬੈਲੈਂਸ ਬੰਦੇ ਬਚੇ ਤੁਸੀਂ ਇਹ ਕਿਸੇ ਅਧਿਕਾਰੀ ਨਾਲ ਗੱਲ ਕੀਤੀ ਉਹਦੇ ਬਾਰੇ ਫੋਲੋ ਕੀਤਾ ਉੱਥੋਂ ਕਿੰਨੀ ਵਾਰੀ ਗਏ ਜੀ 2-3 ਵਾਰੀ ਗਏ ਇਹਨਾਂ ਕੋਲ ਜੀ ਕੀ ਜਵਾਬ ਮਿਲਦਾ ਤੁਹਾਨੂੰ ਬਸ ਉਹ ਕਹਿੰਦੇ ਕਰਦੇ ਜੀ ਉਦੋਂ ਨਾਗਰਾ ਸਾਹਿਬ ਹੁੰਦੇ ਸੀਗੇ ਕੁਆਲ ਸਕਦੀ ਹੁੰਦੇ ਸੀਗੇ ਜਿਹਨਾਂ ਅਲਾਟਮੈਂਟ ਕੀਤੀ ਹੈ ਉਸ ਤੋਂ ਬਾਅਦ ਸਾਡੀ ਕੋਈ ਸੁਣਾਈ ਨਹੀਂ ਹੋਈ ਕਿਸੇ ਦੀ ਜਿਹਨਾਂ ਨੇ ਵਕੀਲ ਵੀ ਕੀਤੇ ਅੱਜ ਤੱਕ ਵਕੀਲਾਂ ਦਾ ਕੋਈ ਫੈਸਲਾ ਨਹੀਂ ਆਇਆ 25-25 ਸਾਲ ਹੋ ਗਏ ਵਕੀਲ ਕੀਤੇ ਲੋਕਾਂ ਨੇ ਤੇ ਮੈਂ ਕੋਈ ਵਕੀਲ ਨਹੀਂ ਕੀਤਾ ਮੈਂ ਕੋਈ ਫਿਸ਼ ਨਹੀਂ ਕੀਤਾ ਟੋਟਲ ਕਿੰਨੇ ਲੋਕਾਂ ਨੇ ਅਪਲਾਈ ਕੀਤਾ ਬੂਥਾਂ ਨੇ ਇਹ ਬੂਥਾਂ 32 ਬੰਦਿਆਂ ਨੇ ਬੂਥ ਅਪਲਾਈ ਕੀਤਾ ਸੀ 32 ਬੰਦਿਆਂ ਨੇ ਹਾਂਜੀ ਤੇ ਟੋਟਲ ਬੂਥ ਕਿੰਨੇ ਆ ਜੀ ਬੂਥ ਉਹਨਾਂ ਨੇ ਬਣਾਏ ਸੀ 40 ਬਣਾਏ ਉਸ ਤੋਂ ਬਾਅਦ 30 ਬਣਾਏ ਨਾ 30-22 ਬੰਦੇ ਲਾਟ ਕੀਤੇ 18-20 ਪਾਸ ਕੀਤੇ ਉਹਨਾਂ ਨੇ ਬਾਕੀ ਕੋਈ ਹੈਂਡੀਕੈਪ ਬਾਅਦ ਜਾ ਕੇ ਉਹਨਾਂ ਨੇ ਦਿੱਤੇ ਹੈਂਡੀਕੈਪ ਬਾਕੀ ਕੋਟੇ 'ਚ ਕੋਟੇ ਤੁਹਾਡਾ ਕਿਹੜਾ ਬਣਿਆ ਇਹ ਮੇਰਾ ਲਾਇਸੈਂਸ ਹੈ ਕੰਮ ਕਰਨ ਦਾ ਜੀ
23 ਸੈਕਟਰ ਮੈਂ ਕੰਮ ਕਰ ਰਿਹਾ ਵੈਂਡਰ ਵੈਂਡਰ ਲਾਇਸੈਂਸ ਜਿਹੜਾ ਆਪਾਂ ਕਹਿੰਦੇ ਵੈਂਡਰ ਹੋਈ ਹੈ ਜੀ ਵੈਂਡਰ ਲਾਇਸੈਂਸ ਤੁਹਾਡਾ ਬਣਿਆ ਹੋਇਆ ਓਕੇ ਇਹ ਬੂਥ ਲਾਟ ਦਾ ਇਹ ਮੈਂ 3000 ਜਮਾ ਕਰਾਇਆ ਹਾਊਸਿੰਗ ਬੋਰਡ 1950 ਲਿਖੀ ਉੱਪਰ ਦੇਖ ਲਓ ਤੇ ਉਹ ਜਮਾ ਕਰਾਇਆ ਮੇਰੀ ਹੱਦ ਕੋਈ ਸੁਣਾਈ ਨਹੀਂ ਹੋ ਰਹੀ ਨਾ ਕੋਈ ਗੱਲਬਾਤ ਹੋ ਰਹੀ ਕੋਈ ਜੀ ਇਹ ਸੀਗੀਆਂ ਸੈਕਟਰ 23D ਦੇ ਵਿੱਚ ਅਸੀਂ ਜਦੋਂ ਮਾਰਕੀਟ ਸਾਰੀ ਮਾਰਕੀਟ ਘੁੰਮੀ ਟੋਟਲ ਜਿਹੜੀਆਂ ਪ੍ਰੋਬਲਮਸ ਹੈ ਤੁਹਾਡੇ ਸਾਹਮਣੇ ਰੱਖੀਆਂ ਅਸੀਂ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ ਸਾਹਮਣੇ ਰੱਖ ਰਹੇ ਹਾਂ ਇਹ ਟੋਟਲ ਪ੍ਰੋਬਲਮਸ ਇਹਨਾਂ ਪ੍ਰੋਬਲਮਸ ਦਾ ਹੱਲ ਜਿਹੜਾ ਤੁਹਾਡੇ ਸਾਹਮਣੇ ਹੈ ਹਰ ਇੱਕ ਛੋਟੇ ਤੋਂ ਲੈ ਕੇ ਵੱਡੇ ਅਧਿਕਾਰੀ ਦੇ ਸਾਹਮਣੇ ਇਹ ਤੁਹਾਡੇ ਕਲੀਅਰ ਕੱਟ ਹੈ ਇਹਨਾਂ ਨੇ ਇੱਕ ਪਬਲਿਕ ਹੈ ਜੀ ਇਹ ਪਬਲਿਕ ਦਾ ਇਹੀ ਹੁੰਦਾ ਹੈ ਸ਼ਾਸਨ ਅੱਗੇ ਪ੍ਰਸ਼ਾਸਨ ਅੱਗੇ ਧੱਕੇ ਖਾਣ ਦਾ ਕੰਮ ਪਬਲਿਕ ਦਾ ਹੁੰਦਾ ਹੈ ਪਰ ਫਟਾਫਟ ਦਾ ਸਾਡਾ ਇਹੀ ਕਰੇਗਾ ਕਿ ਜੇ ਧੱਕੇ ਨਹੀਂ ਖਾਂਦੇ ਨੇ ਇਹਨਾਂ ਦੀ ਹਰ ਇੱਕ ਪ੍ਰੋਬਲਮਸ ਹੈ ਜਿਹੜੀ ਮਾਰਕੀਟ ਹੈ ਸੋਸ਼ਲੀ ਪ੍ਰੋਬਲਮ ਦਾ ਤੁਹਾਡੇ ਤੱਕ ਅਸੀਂ ਰੱਖ ਰਹੇ ਹਾਂ ਸੋ ਸਾਰੇ ਹੀ ਸੀਨੀਅਰ ਅਧਿਕਾਰੀਆਂ ਦੇ ਅੱਗੇ ਪ੍ਰੋਬਲਮ ਤੁਹਾਡੇ ਕੋਲ ਪਹੁੰਚ ਚੁੱਕੀ ਹੈ ਇਹਨਾਂ ਦਾ ਪ੍ਰੋਬਲਮ ਦਾ ਹੱਲ ਕਦੋਂ ਅਤੇ ਕਿਵੇਂ ਹੋਵੇਗਾ ਇਹ ਹਜੇ ਸਾਨੂੰ ਆਉਣ ਵਾਲਾ ਸਮਾਂ ਹੀ ਦੱਸੇਗਾ ਚੰਡੀਗੜ੍ਹ ਸੈਕਟਰ 23D ਤੋਂ ਕੈਮਰਾ ਸਿੰਧਾ ਦੇ ਨਾਲ ਬਲਜੀਤ ਸਿੰਘ ਫਟਾਫਟ TV ਧੰਨਵਾਦ